ਆਤੀ ਮੈਂ ਕਿਹਾ ਸੀ ਦੋਸਤਾਂ ਨੂੰ ਕਿ ਪਿੰਡੀ ਪੱਟੀਆਂ ਤੇ ਹਫਜ਼ਾਬਾਦ ਚੱਲ ਪਿਆ ਹਾਂ ਔਰ ਇਨਸ਼ਾਅੱਲਾ ਦੋਵੇਂ ਟਰੈਕਟਰ ਖਲੋਤੇ ਨੇ ਦੋਵੇਂ ਪਿੰਡੀ ਪੱਟੀਆਂ ਹਫਜ਼ਾਬਾਦ ਦੇ ਨੇ ਅੱਛਾ ਜੀ ਅਲਹਮਦੁਲਿਲਾ ਮੰਡੀ ਮਾਰਕੀਟ ਗਰਮ ਹੋ ਗਈ ਏ ਬਾਹਰ ਮੌਸਮ ਵੀ ਗਰਮ ਹੋ ਗਿਆ ਹੈ ਤੇ ਗਾਹਕ ਇਨਸ਼ਾਅੱਲਾ ਚੱਲ ਪਿਆ ਗਾਹਕ ਆਣਾ ਹੀ ਆਣਾ ਹੈ ਤੇ ਕੈਸ਼ ਦਾ ਕੰਮ ਹਿੱਲ ਪਿਆ ਅੱਲਾ ਕੀਤਾ ਹਿੱਲ ਪਿਆ ਹੈ ਅਲੈਕਮ ਦੋਸਤੋ ਆਪਣਾ ਚੈਨਲ ਪੀ ਕੇ ਤੇ ਖੁਸ਼ ਆਮਦੀਦ ਕਹਿੰਦੇ ਸਾਰੇ ਭਰਾਵਾਂ ਨੂੰ ਦੋਸਤੋ ਲਾਹੌਰ ਟਰੈਕਟਰ ਮਾਰਕੀਟ ਦੇ ਵਿੱਚ ਮੌਜੂਦ ਆ ਮਾਸ਼ਾਅੱਲਾ ਚੈੱਕ ਕਰੋ ਜੀ ਰੌਣਕਾਂ ਬਹਾਲ ਹੋਣੀਆਂ ਸ਼ੁਰੂ ਹੋ ਗਈਆਂ ਨੇ ਗਾਹਕ ਜ਼ਿਮੀਂਦਾਰ ਮਾਰਕੀਟ ਚ ਆਉਣ ਲੱਗ ਪਏ ਨੇ ਮਾਸ਼ਾਅੱਲਾ ਜ਼ਿਮੀਂਦਾਰ ਸਾਡੇ ਨਾਲ ਮੌਜੂਦ ਨੇ ਨਾ ਟਰੈਕਟਰ ਲਿਆ ਜੀ ਅਸਲਾਮ ਅਲੈਕਮ ਜੀ ਵਾਲੇਕਮ ਸਲਾਮ ਭਾਜੀ ਕੀ ਹਾਲ ਠੀਕ ਠਾਕ ਹੋ ਫਸ ਕਲਾਸ ਸ਼ੁਕਰੀਆ ਭਾਜੀ ਜਾਨ ਕੀ ਨਾਮ ਜੀ ਆਪਣਾ ਐਤਰ ਹਾਂ ਕਿਹੜੇ ਇਲਾਕੇ ਜੋ ਆਏ ਹੋ ਬਣੀ ਕੇ ਤਾਰਨ ਤੇ ਮਾਸ਼ਾਅੱਲਾ 385 ਲਿਆ ਜੀ ਕੈਸ਼ ਲਿਆ ਬੁਕਿੰਗ ਦਾ ਨਹੀਂ ਕੈਸ਼ ਕਿੰਨੇ ਚ ਮਿਲ ਗਿਆ 34.5 34 ਜੇ ਹੁਣ ਮਾਰੇ ਸੇਲ ਸ਼ੁਰੂ ਹੋ ਗਈ ਜ਼ਿਮੀਂਦਾਰ ਆਉਣ ਲੱਗ ਪਏ ਨੇ ਮਾਰਕੀਟ ਚ ਹਾਂਜੀ ਬਿਲਕੁਲ ਆ ਰਹੇ ਨੇ ਤੇ ਰੇਟ ਵਗੈਰਾ ਕੀ ਕਹਿ ਰਹੇ ਨੇ ਚੈੱਕ ਕੀਤਾ ਰੇਟ ਜੀ ਇਹ ਰੇਟ ਚੱਲ ਰਿਹਾ ਸੀ ਅੱਛਾ ਕਿੰਨੇ ਕਿ ਸ਼ੋਰੂਮ ਦੇਖੇ ਜੇ ਅਸੀਂ 2-3 ਸ਼ੋਰੂਮ ਵੇਖੇ ਰੇਟ ਇਹ ਮਿਲ ਰਿਹਾ ਇਹ ਮਿਲ ਰਿਹਾ ਕਿਹੜੇ ਟਾਇਰਾਂ ਚ ਹੈ ਪੈਂਥਰ ਟਾਇਰ ਹੈ ਪੈਂਥਰ ਟਾਇਰ ਪੈਂਥਰ ਟਾਇਰ ਕਿਹਦਾ ਜ਼ਿਮੀਂਦਾਰ ਦੇ ਵਿੱਚ ਬਹੁਤ ਅੱਛਾ ਅੱਛਾ ਪੈਂਥਰ ਹੀ ਇਸਤੇਮਾਲ ਕਰ ਰਹੇ ਹੋ ਹਾਂਜੀ ਅਸੀਂ ਸ਼ੁਰੂ ਤੋਂ ਪੈਂਥਰ ਇਸਤੇਮਾਲ ਤੇ ਪੈਂਥਰ ਹੈ ਤਕਰੀਬਨ ਮਾਰਕੀਟ ਚ ਰੇਟ ਵੀ ਦਾ ਸਸਤਾ ਹੈਗਾ ਹਾਂਜੀ ਹਾਂਜੀ ਇਹ ਹੀ ਚੱਕਰ ਹੈ ਤੇ ਕਦੋਂ ਤੋਂ ਇਸਤੇਮਾਲ ਕਰ ਰਹੇ ਭਾਈ 385 ਅਸੀਂ ਬੜੇ ਅਰਸੇ ਤੋਂ ਕਰ ਰਹੇ ਹਾਂ ਕਾਂ ਦੇ ਤੋਂ ਵਾਲੇਕਮ ਸਲਾਮ ਭਾਈ ਕੀ ਹਾਲ ਠੀਕ ਠਾਕ ਹੋ ਸ਼ੁਕਰ ਅੱਲਾ ਪਹਿਲਾਂ ਤੇ ਮਾਸ਼ਾਅੱਲਾ ਤੁਹਾਨੂੰ ਮੁਬਾਰਕ ਹੋਈ 385 ਲਿਆ ਤੁਸੀਂ ਤੇ ਚੈੱਕ ਕੀਤਾ ਟਰੈਕਟਰ ਵਗੈਰਾ ਤਸੱਲੀ ਬਖਸ਼ੇ ਕੰਮ ਜੀ ਤਸੱਲੀ ਬਖਸ਼ੇ ਅੱਛਾ ਕੀ ਚੈੱਕ ਕਰਦੇ ਨਵਾਂ ਟਰੈਕਟਰ ਜਦੋਂ ਲੈਂਦੇ ਹੋ ਅਸਾਂ ਸਲਫ ਮਾਰਿਆ ਜੇ ਅੱਛਾ ਬਾਕੀ ਨਸੀਬ ਹੀ ਚੱਲ ਰਹੇ ਨੇ ਥੋੜਾ ਜਿਹਾ ਮਾਇਕ ਲਾ ਕੇ ਗੱਲ ਲਓ ਜੀ ਲਾ ਕੇ ਮਾਇਕ 'ਚ ਬੋਲੇ ਅੱਛਾ ਕੀ ਮਤਲਬ ਚੈੱਕ ਕਰਦੇ ਜੇ ਨਵਾਂ ਟਰੈਕਟਰ ਲੈਂਦੇ ਹੋ ਅਸਾਂ ਸਲਫ ਮਾਰਿਆ ਜੇ ਅੱਛਾ ਇਹਦੀ ਆਵਾਜ਼ ਚੈੱਕ ਕੀਤੀ ਹੈ ਜੀ ਜੀ ਹੈਦਰ ਭਾਈ ਨਾਲ ਸਾਨੂੰ ਉਹਨਾਂ ਆਖਿਆ ਲੈਣਾ ਹੈ ਦੂਜੇ ਵੀ ਅਸਾਂ ਦੂਸਰੇ ਵੀ ਟਰੈਕਟਰ ਚੈੱਕ ਕੀਤੇ ਨੇ ਹੋਰ ਵੀ ਅੱਛਾ ਲੇਕਿਨ ਇਹ ਸਾਨੂੰ ਪਸੰਦ ਆਇਆ ਉਹਨਾਂ ਆਖਿਆ ਹੀ ਅਸਾਂ ਲੈਣਾ ਅੱਛਾ ਕਿਹੜੀ ਚੀਜ਼ ਇਹਦੀ ਪਸੰਦ ਆਈ ਤੁਹਾਨੂੰ ਉਹ ਲੈਦਾ ਚਾਹੁੰਦੇ ਜੀ ਪਸੰਦ ਦੇ ਠੀਕ ਹੀ ਇਹ ਜ਼ਿਮੀਂਦਾਰ ਆ ਸੀ ਅਸਾਂ ਲਿਆ ਤੇ ਠੀਕ ਇੱਕ ਸਾਨੂੰ ਸ਼ੌਕ ਵੀ ਸੀ 85 ਦਾ ਹਾਂ ਇਹ ਤੇ ਗੱਲ ਹੈ ਤੇ ਇਹਦੀ ਰਨਿੰਗ ਕਿਸ ਤਰ੍ਹਾਂ ਪੂਰੀ ਕਰਦੇ ਹੋ ਰਨਿੰਗ ਕਿਵੇਂ ਪੂਰੀ ਕਰੋਗੇ ਇਹਦੀ ਰਨਿੰਗ ਅਸੀਂ ਉਹਨਾਂ ਜਿਹੜਾ ਇਹਨਾਂ ਦੀ ਇੱਥੇ ਟਰੱਕ ਹੀ ਪਾ ਕੇ ਲੈ ਜਾਣਾ ਹਾਂਜੀ ਜੀ ਤੇ ਰਨਿੰਗ ਕਿਵੇਂ ਕਰੋਗੇ ਇਹਦੀ ਅੱਗੇ ਜਾ ਕੇ ਰਨਿੰਗ ਅਸੀਂ ਕਰਾਂਦੇ ਇਹਨਾਂ ਆਰਾਮ ਨਾਲ ਹੀ ਟੋਰਾਂਦੇ ਇਹਨੇ ਇਹਨੂੰ ਪਹਿਲੀ ਜੇ ਕੰਪਨੀ ਤੇ ਆਂਦੀ ਹੈ ਪਹਿਲੀ ਦੇ ਵਿੱਚ ਜਾ ਕੇ ਤੇ ਪੂਰਾ ਯੋਲ ਲਓ ਹੱਲਾਂ ਪਾਓ ਤੇ ਪਿੱਛੇ ਜੇ ਪਹਿਲੀ ਵੇਲੀ ਕੋਈ ਨਹੀਂ ਹਾਂਜੀ ਇਹ ਤੇ ਗੱਲ ਤਕਰੀਬਨ 1.5-2 ਮਾਹ ਗੁਜ਼ਰਨ ਦੇ ਤੇ ਫਿਰ ਇਹ ਕੰਮ ਸ਼ੁਰੂ ਹੋ ਗਿਆ ਹਾਂ ਤੇ ਕਿਹੜੀ ਫਸਲ ਭਾਈ ਆਪਣੀ ਜ਼ਿਆਦਾਤਰ ਕਰਦੇ ਹੋ ਜੀ ਫਸਲ ਕਿਹੜੀ ਕਰਦੇ ਮੂੰਜੀ ਗੰਦਮ ਕਿ ਆਲੂ ਨਹੀਂ ਗੰਦਮ ਮੂੰਜੀ ਗੰਦਮ ਮੂੰਜੀ ਕਰ ਰਹੇ ਤੇ ਮਾਸ਼ਾਅੱਲਾ ਕਿੰਨਾ ਜ਼ਮੀਨਦਾਰਾ ਕਰ ਰਹੇ ਇਹਦੇ ਨਾਲ ਅਸੀਂ ਕਰ ਰਹੇ ਜੇ ਤਕਰੀਬਨ 50 ਏਕੜ ਤੇ ਮਾਸ਼ਾਅੱਲਾ ਤੇ ਭਾਈ ਕਿਹਦਾ ਟਰੈਕਟਰ ਹੈ ਤੁਹਾਡੇ ਹਿਸਾਬ ਨਾਲ ਕਾਮਯਾਬ ਹੈ ਬੜਾ ਅੱਛਾ ਹੈ ਬਿਹਤਰੀਨ ਚਾਪਰ ਚੁਪਰ ਦਾ ਵੀ ਕਰਦੇ ਇਸਤੇਮਾਲ ਚਾਪਰ ਵੀ ਕਰਨੇ ਆ ਚਾਪਰ ਤੇ ਗਰਮ ਤੇ ਨਹੀਂ ਹੁੰਦਾ ਨਹੀਂ ਹੁੰਦਾ ਅੱਗੇ ਜਿਹੜੇ ਅਸੀਂ ਲੈ ਗਏ ਉਹ ਤਾਂ ਨਹੀਂ ਹੋਏ ਹੁੰਦਾ ਨਹੀਂ ਪਤਾ ਨਹੀਂ ਹੁਣ ਵੀ ਉਹੀ ਆ ਕਿ ਕਿਹੜੀ ਕੋਈ ਚੀਜ਼ ਬਦਲ ਗਈ ਇਹਦੀ ਹੁਣ ਮਾਡਲ 2024 ਇਹਨਾਂ ਦੀ ਅੱਗੋ ਦਾ ਪਤਾ ਹੌਲਾ ਹੀ ਕੰਮ ਹੋ ਰਿਹਾ ਤੇ ਮਾਸ਼ਾਅੱਲਾ ਛੱਤ ਲਵਾਈ ਹੈ ਬਹੁਤ ਜ਼ਰੂਰੀ ਹੈ ਭਾਜੀ ਛੱਤ ਸੇਫਟੀ ਦਾ ਕੰਮ ਹੈ ਅਸੀਂ ਤਾਂ ਜ਼ਿਮੀਂਦਾਰ ਨੇ ਮਸ਼ਵਰਾ ਦਈਦਾ ਟਰੈਕਟਰ ਤੁਸੀਂ 40 ਲੱਖ ਦਾ ਲੈ ਲੈਂਦੇ ਛੱਤ ਲਾਜ਼ਮੀ ਲਵਾਇਆ ਕਰੋ ਇਹਦੇ ਨਾਲ ਤੇ ਡਰਾਈਵਰ ਦੀ ਸੇਫਟੀ ਨਾਲ ਧੁੱਪ ਤੋਂ ਵੀ ਬੰਦਾ ਬਚ ਜਾਂਦਾ ਹਾਂਜੀ ਹਾਂਜੀ ਇਹ ਤੇ ਬਾਕੀ ਭਾਜੀ ਲਾਹੌਰ ਮਾਰਕੀਟ ਚ ਆਏ ਹੋ ਰੇਟ ਵਗੈਰਾ ਤੁਹਾਨੂੰ ਪਤਾ ਇੱਥੇ ਦੇ ਆਪਣੀ ਮਰਜ਼ੀ ਦਾ ਟਰੈਕਟਰ ਤੁਹਾਨੂੰ ਮਿਲ ਜਾਂਦਾ ਹਰ ਕਿਸਮ ਦਾ ਟਰੈਕਟਰ ਇੱਥੇ ਖੜਾ ਹੈ ਜੀ ਹਾਂਜੀ ਗੱਲ ਹਾਂ ਠੀਕ ਹੈ ਭਾਜੀ ਜਨ ਬਹੁਤ ਮਿਹਰਬਾਨੀ ਬਹੁਤ ਸ਼ੁਕਰੀਆ ਤੋ ਜੀ ਦੋਸਤੋ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ ਮਾਸ਼ਾਅੱਲਾ ਟਰੈਕਟਰ ਜਿਹੜਾ ਵੀ ਸੇਲ ਹੋ ਰਿਹਾ ਛੱਤਾਂ ਵਗੈਰਾ ਜ਼ਿਮੀਂਦਾਰ ਇਹਨਾਂ ਕੋ ਆਣ ਕੇ ਲਵਾ ਰਹੇ ਨੇ ਅਸਲਾਮ ਅਲੈਕਮ ਜੀ ਜੀ ਵਾਲੇਕਮ ਸਲਾਮ ਭਾਈ ਸਾਹਿਬ ਕੀ ਹਾਲ ਠੀਕ ਠਾਕ ਹੋ ਅੱਲਾ ਦਾ ਕਰਮ ਭਾਈ ਤੇ ਮਾਸ਼ਾਅੱਲਾ ਸੇਲ ਵਗੈਰਾ ਸ਼ੁਰੂ ਹੋ ਗਈ ਜ਼ਿਮੀਂਦਾਰ ਆਉਣ ਲੱਗ ਪਏ ਮਾਰਕੀਟ ਦੋਸਤਾਂ ਨੂੰ ਕਿ ਪਿੰਡੀ ਪੱਟੀਆਂ ਤੇ ਹਫਜ਼ਾਬਾਦ ਚੱਲ ਪਿਆ ਹੈ ਔਰ ਇਨਸ਼ਾਅੱਲਾ ਦੋਵੇਂ ਟਰੈਕਟਰ ਖਲੋਤੇ ਨੇ ਦੋਵੇਂ ਪਿੰਡੀ ਪੱਟੀਆਂ ਹਫਜ਼ਾਬਾਦ ਦੇ ਨੇ ਅੱਛਾ ਜੀ ਅਲਹਮਦੁਲਿਲਾ ਮੰਡੀ ਮਾਰਕੀਟ ਗਰਮ ਹੋ ਗਈ ਏ ਬਾਹਰ ਮੌਸਮ ਵੀ ਗਰਮ ਹੋ ਗਿਆ ਹੈ ਤੇ ਗਾਹਕ ਇਨਸ਼ਾਅੱਲਾ ਚੱਲ ਪਿਆ ਗਾਹਕ ਆਣਾ ਹੀ ਆਣਾ ਹੈ ਤੇ ਕੈਸ਼ ਦਾ ਕੰਮ ਹਿੱਲ ਪਿਆ ਅੱਲਾ ਕੀਤਾ ਹਿੱਲ ਪਿਆ ਤੇ ਮਾਸ਼ਾਅੱਲਾ ਚੈੱਕ ਕਰੋ ਜ਼ਿਆਦਾਤਰ ਹੁਣ ਕੈਸ਼ ਹੀ ਸੇਲ ਹੋ ਰਿਹਾ ਬੁਕਿੰਗ ਵਾਲੇ ਪਾਸੇ ਕੋਈ ਨਹੀਂ ਜਾ ਰਿਹਾ ਜੀ ਬੁਕਿੰਗ ਵਾਲੇ ਪਾਸੇ ਕੰਮ ਲੋਗ ਨੇ ਬੁਕਿੰਗ ਹੁੰਦੀ ਪਈ ਹੈ 34-65 ਦੀ ਬਾਹਰ ਟਰੈਕਟਰ ਮਿਲਦਾ ਪਿਆ 34,50,000 ਦਾ 20-25,000 ਦਾ ਗਾਹਕ ਨੂੰ ਫਾਇਦਾ ਔਰ ਟਰੈਕਟਰ ਹਾਜ਼ਰ ਫੌਰੀ ਮਿਲਦਾ ਪਿਆ ਬੁਕਿੰਗ ਕਰਾਣਗੇ ਉਹਨਾਂ ਚੱਕਰਾਂ 'ਚ ਪੈਣਗੇ 10-15 ਦਿਨ ਲੱਗ ਜਾਏਗਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਜਾਂਦਾ 20,000 ਰੁਪਇਆ ਕਿਰਾਇਆ ਲਾ ਲੇਗਾ ਫਰਜ਼ ਕਰੋ ਹਫਜ਼ਾਬਾਦ ਤੋਂ ਬੰਦੇ ਆਉਂਦੇ 20,000 ਤੋਂ ਉਹਨਾਂ ਕਿਰਾਇਆ ਲਾ ਦੇਣਾ ਹਾਂਜੀ ਪਰ ਉਹ ਟਰੈਕਟਰ ਹਾਜ਼ਰ ਪੈਸੇ ਦਿੰਦੇ ਨੇ 20,000 ਸਸਤਾ ਮਿਲ ਜਾਂਦਾ ਲੈ ਕੇ ਘਰ ਨੂੰ ਟੁਰ ਜਾਂਦੇ ਨੇ ਬਿਲਕੁਲ ਬਿਲਕੁਲ ਤੇ ਅੱਜ ਕੱਲ੍ਹ ਕਾਫੀ ਜ਼ਿਆਦਾ ਹੀ ਜ਼ਿਮੀਂਦਾਰ ਨੂੰ ਆਖੀ ਤਾਂ ਯਾਰ ਛੱਤ ਵਗੈਰਾ ਉੱਤੇ ਲਾਜ਼ਮੀ ਲਵਾਇਆ ਕਰੋ ਤੇ ਤੁਸੀਂ ਕਾਫੀ ਮਜ਼ਬੂਤ ਛੱਤਾਂ ਲਵਾ ਕੇ ਜੀ ਛੱਤ ਜਿਹੜੀ ਬਣਾ ਰਹੇ ਆ ਇਨਸ਼ਾਅੱਲਾ ਸਾਦਾ ਫਰੇਮ ਆ ਇਹ ਵੀ ਭਾਰਾ ਫਰੇਮ ਬਣਾਇਆ 40-42 ਕਿਲੋ ਦਾ ਵਜ਼ਨ 14 ਗੇਜ ਨਾਲ ਹੀ ਹੈ ਔਰ ਜਿਹੜਾ ਉੱਤੇ ਟਾਪਾ ਲਾਇਆ ਐਕਸਪੋਰਟ ਵਾਲਾ ਹੈ ਪਲਾਸਟਿਕ ਦਾ ਟਾਪਾ ਹੈ ਤਾਂ ਕਿ ਜਿਹੜਾ ਗਾਹਕ ਇੱਕ ਵਾਰੀ ਲੈ ਜਾਏ ਕੋਈ 10 ਸਾਲ ਹੰਡਾਵੇ ਤੇ ਸਹੀ ਚੀਜ਼ ਨੂੰ ਹਾਂਜੀ ਇਸ ਵਾਸਤੇ ਸਾਡੇ ਦੋਸਤ ਨੇ ਹੈਦਰ
छत भारी है ये जो भी आंदे ने कितने 4 इंच जे 5 इंच च ये 4 इंच है लेकिन 14 गेज नाली है जे नु 18 गेज करेंगे हौला हो जाएगा लेकिन 14 गेज बनाया है पैप भारा है 5 इंच ही बनावांगे ओदा वजन ज्यादा होएगा लेकिन वो मड़गाड़ पाड़ेगा मड़गाड़ तोड़ेगा ठीक हो इस वास्ते 4 इंच नाली है चौड़ाई कम है हबीबाबाद शहर सानू लगदा है ट्रैक्टर लेना सी जी माशाल्लाह ले लिया सी कैश रेट ते लिया 34,65,000 दा जी 34,65 दे विच जनरल टायर जी मिले दोवे हां जी ते फ्रेश ही है बिल्कुल बिल्कुल फ्रेश है जी 5 दिन दा निकलया जी अच्छा अच्छा पहले 5 दिन निकलया ऐसा ट्रैक्टर छापर ते कीता जी पहले भी अगर साडे कोल दो हैगे ने जी अच्छा हां जी एक फिर हुन लेके चले आ एक दूसरा नाल भाई है वो लेके जा रहा साडे लो देख के उन्होंने कहा ट्रैक्टर तुहाडे नाल कोल पहले छोटा हैगा फीएट इस्तेमाल किया जो दूसरा आवेगा फिर इंशाल्लाह जरूर अच्छा होया तो लैके जावा हो गया ने पहले लिया जी 9 मॉडल लिया वो भी नवा ही लैके आया सी अच्छा बिल्कुल न्यू फिर उस तो बाद 85 लिया है हुन फिर 85 लैके जा रहे हैं बहुत अच्छा और कामयाब ट्रैक्टर है अच्छा अच्छा किन्ने जी मिले भाई कैश ये 34,65,000 च मिले जी 34,65 जनरल टायरों दे विच जनरल टायरों दे विच सो ट्रैक्टर माशाल्लाह ठीक चलता है जी इनदी बेहतरी कारगर्दगी भी ठीक है जी अच्छा इनदा एक थोड़ा जा डैशबोर्ड दा इनदी तब्दीली कर देना इनदा रंग जे अच्छा डैशबोर्ड ते केड़ी जांदी तब्दीली होए हां जी इनदा जी प्लास्टिक होया करा जी ਪਲਾਸਟਿਕ ਦਾ ਹੋਏ ਹਾਂ ਪਲਾਸਟਿਕ ਦਾ ਹੈਗਾ ਜੀ ਲੋਹੇ ਦੀ ਬਾਡੀ ਚ ਆਇਆ ਜੀ ਇਹ ਵਾਲੀ ਚੀਜ਼ ਜੀ ਇਹ ਵਾਲੀ ਪਲਾਸਟਿਕ ਦੀ ਯਾਰ ਇਹ ਆਂਦੇ ਵੀ ਲੋਹੇ ਚ ਹੋਏ ਹਾਂ ਜੀ ਲੋਹੇ ਚ ਹੋਏ ਜੀ ਅੱਛਾ ਅੱਛਾ ਇਹ ਪਲਾਸਟਿਕ ਟੁੱਟ ਜਾਂਦੀ ਹਾਂ ਜੀ ਟੁੱਟ ਜਾਂਦੀ ਰੰਗ ਬਦਲ ਜਾਂਦਾ ਜੀ ਅੱਛਾ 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 ਹਾਂ ਰੰਗ ਹੁਣੇ ਬਦਲਿਆ ਨਾ ਚੈੱਕ ਕਰੋ ਹਾਂ ਜੀ ਉਹਦਾ ਰੰਗ ਵੇਖ ਲਓ ਤੇ ਇਧਰ ਵੇਖ ਲਓ ਹਾਂ ਜੀ ਫਰਕ ਹੈਗਾ ਬਾਕੀ ਹੋਰ ਤਕਰੀਬਨ ਠੀਕ ਮਾਸ਼ਾਅੱਲਾ ਟਰੈਕਟਰ ਪਹਿਲੇ ਵੀ ਸਾਡੇ ਕੋਲ 85 ਹੈਗਾ ਜੀ ਪੜਾਉਂਦਾ ਜੀ ਗਲੈਲ ਤੇ ਇਹਨਾਂ 8 ਲੀਟਰ ਪੈ ਰਿਹਾ ਹਾਂਜੀ ਕਮ ਸੇ ਕਮ ਇਹਦੇ 12 ਦੇ ਹੋਣਾ ਚਾਹੀਦਾ ਚੈਂਬਰ ਜੀ ਕਿ ਗਰਮ ਹੁੰਦਾ ਹੈ ਬਾਤ ਚਲਾਇਆ ਬਾਬਾ ਕਾਹ ਤੇ ਗਰਮ ਫਿਰ ਜ਼ਿਆਦਾ ਚਲਾਇਆ ਤਾਂ ਹੁੰਦਾ ਜੇ ਲੋਡ ਤੇ ਅੱਛਾ ਹਾਂਜੀ ਅੱਛਾ ਕਾਹ ਦੇ ਇਸਤੇਮਾਲ ਕੀਤਾ ਜ਼ਿਆਦਾ ਤੇ ਹਲ ਤੇ ਥੋੜਾ ਟੋਟਾ ਬੈਟਰ ਤੇ ਜੀ ਅੱਛਾ ਡਿਕਸਾਂ ਤੇ ਜੀ ਫਿਊਲ ਐਫੀਸ਼ੀਐਂਸੀ ਕਿਹਸੀ ਹੈ ਜੀ ਤੇਲ ਕਿੰਨਾ ਕੁ ਖਾਂਦਾ ਹੈ ਤੇਲ ਐਵੇਂ ਠੀਕ ਹੁੰਦੀ ਹੈਗੀ ਜੀ ਕਿੰਨੇ ਜੀ ਕਿੰਨਾ ਖਾ ਜਾਂਦਾ ਕਿੰਨੇ ਜੀ ਕਿੱਲੇ ਜੇ 3.5 ਲੀਟਰ ਜੀ ਰੂਟਾ ਵਾਟਰ ਦੇ ਕੇ ਹੱਲਾਂ ਤੇ ਜੀ ਰੂਟਾ ਵਾਟਰ ਤੇ 5 ਤੋਂ 5.5 ਜੀ ਤੇ ਠੀਕ ਆ ਫਿਰ ਤੇ ਕੰਮ ਹੈ ਕੰਪਿਊਟਰ ਕਰਾਇਆ ਤੇ ਬਸ ਤਕਰੀਬਨ 3.5 ਲੀਟਰ ਜੀ ਫਿਰ ਤੇ ਠੀਕ ਹੈ ਕੰਮ ਤੇ ਹੋਰ ਵੀ ਟਰੈਕਟਰ ਕੋਈ ਇਸਤੇਮਾਲ ਕੀਤਾ ਕਿ ਮੈਸੇਜ ਕੀਤੇ ਜੀ ਹਾਂਜੀ ਮੈਸੇਜ ਕੀਤਾ ਜੀ ਹੋਰ ਕੋਈ ਨਹੀਂ ਇਸਤੇਮਾਲਿਆ ਫੀਐਟ ਵਗੈਰਾ ਫੀਐਟ ਵੀ ਚਲਾਇਆ ਜੀ ਉਹ ਕਿੰਨਾ ਕੁ ਤੇਲ ਖਾਂਦਾ ਫੀਐਟ ਦਾ ਫਿਰ ਆਪਣਾ ਹਿਸਾਬ ਹੈ ਜੀ ਉਹਨਾਂ ਖਰਚਾ ਇਸ ਤੋਂ ਘੱਟ ਹੈ ਜੀ ਥੋੜਾ ਘੱਟ ਹੈ ਜੀ ਉਹਦਾ ਅੱਛਾ ਅੱਛਾ ਮਗਰ ਖਰਚਾ ਵੀ ਘੱਟ ਹੀ ਉਹਦਾ ਹੈ ਹਾਂਜੀ ਡੀਜ਼ਲ ਉਹ ਘੱਟ ਖਾਂਦਾ ਫਿਰ ਹੈ ਇਹਦੇ ਨਾਲ ਇਹ ਤੇ ਗੱਲ ਹੈ ਟਰਾਲੀ ਟੁਲੀ ਤੇ ਵੀ ਇਸਤੇਮਾਲ ਕਰਦੇ ਹੋ ਹਾਂਜੀ ਟਰਾਲੀ ਤੇ ਵੀ ਇਸਤੇਮਾਲ ਕਰਦੇ ਹਾਂਜੀ ਟਰਾਲੀ ਤੇ ਵੀ ਅੱਛਾ ਠੀਕ ਇਹ ਹੁਣ ਕੀ ਕਰਾ ਰਹੇ ਹੋ ਮੈਟ ਮੂਟ ਲਵਾ ਰਹੇ ਹਾਂਜੀ ਮੈਟ ਮੂਟ ਲਵਾ ਰਹੇ ਹਾਂ ਇਹਦਾ ਇਲਾਕਾ ਭਾਈ ਆਪਣਾ ਹਾਂਜੀ ਸਾਡਾ ਇਲਾਕਾ ਬੇਬਾਬਾਦ ਜੀ ਚਾਰਵਾਨੇ ਵਾਲਾ ਗਾਉਂ ਜੀ ਕਾੜਾ ਜੀ ਅੱਛਾ ਅੱਛਾ ਤੇ ਦੋਵੇਂ ਟਰੈਕਟਰ ਉੱਥੇ ਲੈ ਕੇ ਜਾ ਰਹੇ ਹਾਂਜੀ ਦੋਵੇਂ ਉੱਥੇ ਜੀ ਤੇਲ 12 ਲੀਟਰ ਹੋਣਾ ਚਾਹੀਦਾ ਜੀ ਕਮ ਤੋਂ ਕਮ ਅਦਮਾਇਆ ਕਮ ਅਦਮਾਇਆ ਵਾ ਵੀ ਗਰਮ ਹੋ ਜਾਂਦਾ ਹਾਂਜੀ ਹਾਂਜੀ ਅੱਛਾ ਅੱਛਾ ਗਰਮੀ ਕਰਦਾ ਫਿਰ ਹਾਂਜੀ ਗਰਮੀ ਦਿਖਾਉਂਦਾ ਤੇ ਜਿਹੜਾ ਉਹ ਜਿਹੜਾ ਤੁਹਾਨੂੰ ਰੱਖਿਆ 480 ਉਹ ਕਾਹ ਤੇ ਇਸਤੇਮਾਲ ਕਰਦੇ ਫਰੈਸ਼ਰ ਥਰੂਸ਼ਰ ਤੇ ਫਰੈਸ਼ਰ ਤੇ ਵੀ ਰੂਟਾ ਤੇ ਵੀ ਟਰਾਲੀ ਤੇ ਵੀ ਗੰਨਿਆਂ ਤੇ ਮਿਲ ਚਲ ਜਾਈਦੇ ਜੀ ਆ ਲਾ ਦੇ ਮੈਂ ਸੈਂਟਰ
ਠੀਕ ਹੈ ਬਹੁਤ ਅੱਛਾ ਟਰੈਕਟਰ ਠੀਕ ਹੈ ਭਾਈ ਮਿਹਰਬਾਨੀ ਓਕੇ ਸਰ ਓਕੇ ਮਿਹਰਬਾਨੀ।